भाई जी सत श्री अकाल जी। वीर जी अज आप आए हुए हैं फिरोजपुर रोड से। पिंड कड़ा भीर अपना ख्वाजा खड़ा पिंड है जी। ख्वाजा खड़क तो भाई होना के कबूतर रखे हुए ने। कबूतर वाले सोने ही आप आए थे जी। दरअसल पखे लगाए ने फैन एग्जास्ट फैन जो तुसी देख रहे हो। वीर जी 900 रुपए का एक फैन है जी। ठीक है जी। तो पिछले साल जोड़ा सी 800 रुपए का रेट बढ़ गया। हूँ नैक्सट जे अगे तो अगे रेट जो बधी जा रहे हैं। नैक्सट जो भी रेट आएगा वो तुम आप दस देवे। तो बई हूँ घर लगाए ने दस दी कि गर्मी के वीर जी बहुत ही ज़्यादा कामयाब ने। ये स्पैशल मैं मोडीफाई करे नहीं जी। आप ये इवें मिलते नहीं है मार्केट के नॉर्मल मिल जाएंगे। स्पैशल ने एक साल की फुल गरंटी है जी इन्हों की। तो वधिया जी गरमैश है बहर कढ़ते हैं जी। आप कबूतर वाज खिलाड़ियों लिए नवी तो नवी चीज़ जी लैके आई दी है जी जी कि उन्होंने फायदे की बेनीफिट भी होटर सिस्टम भी लगाई दा फैन भी लगाई दें तो हीटर का भी आप सर्दियों वास्ते अरेज किया हो बइया के वास्ते। तो इन वधिया रिस्पोंस आया इन फैन का जी। आप मलोट तक पूरी महूआने तक आप लगा के आए हैं जी। ये जेकर किसी ने लगवाने वह चार्ज अलग है जी। ये सिर्फ यदी कीमत है जी 900 रुपए फैन की। तो पूरा इनू मोडीफाई आप कर जाली यदि अगे लगी हुई है जी बिल्कुल। ये देखो आप दरवाजे से टंग दिता जी कोई वही गल नहीं है। सिर्फ दो पेज लगाए ने एक उपर पेज लगाया एक नीचे लगाया बहरली साइड ओपन। दूसरी गल पानी पैन का कोई खतरा नहीं जी। जेकर थोड़ा बहुत लगे यदि सिर्फ बैक साइड है जी उतों की पानी पै सकता। तो बैक साइड जी बिल्कुल नाल ये लगी हुई है जी। तो बहुत वधिया रिजल्ट आ। तो आप बई दे कबूतर भी दिखाने बहुत बहुत सोहने कबूतर ने वीर होना दे। ये बई होना दे दो खुडे ने जी। तो ये ने जी कबूतर ए जी। तुहानू वीर दा नाम भी दस दिए गोपी ख्वाजा खड़क। बई हुणी बहुत वधिया आवाजियां भी छड़दे ने जी। तो शौक भी बहुत वधिया कीता होया जी। तो जितते हुए कबूतर भी इह च हैगे ने। एक दो कबूतर तुहानू आपां जितते हुए भी दिखाने आ जी। मैं कह आए हैं तो शौक कराने जी। ये देखो एक लाल सरा डक्यां वाला भी बैठा है। बई हुणां ने कुछ बच्चे जिहड़े हैगे आ कढ़ने शुरू कर दिते ने जी। तो बहुत वधिया रिजल्ट है इन्हां दे कबूतरां दा जी। हठाड़ दा एरिया जी। ये देखो जी उपर भी कबूतर बैठे हुए ने। खुडिया की सफाई भी बहुत आ। मिट्टी लगाई हुई आ ठंडे किए हुए ने पूरे खुडे। उपर टैल वाला लगाया हुआ जी। ये भी देख लो अपनी एक कोशिश होंगी भी जेडे एरिए जाइए उस एरिए दे कबूतर देखिए। तो यार मित्रां दे नाल जिहड़ा शौक जिहड़ा सांझा करिए। बहुत ही वधिया वधिया बच्चे ने। बाई ने डाई लाई हुई है एक बच्चे दे तां दिखाने आपां नूं बहुत सोहना लगा जी। कालियां अखां दा बच्चा है जी। ये देखो मेरे वीर कद काठ बहुत सोहना इस बच्चे का जी। एक ये देखो जी ये वीर जी तुहाडे शौक वास्ते एक चीज़ दस दी है कि ये सेल नहीं है। रुखे पैरां दा जी। ये भी एक कालियां अखां दा पट्ठा क पट्ठी है। पट्ठियां ने वीर ये पठिया ने जी। कबूतरिया ने बच्चे ने बिच कुछ तुहानू कला कला नेड़े तो दिखाने जी। कबूतर ये करो मेरे वीर शौक। इन्हां कबूतरां दे पैर देखो ठाड़ एरिए दे कबूतर ते इन्हां दे पंजे देखो जी। ये चंगी नस्ल है जी जिहड़े जित देने बाजियां एंडले कबूतरां च तुहानू उड़दे मिलणगे जी। कुछ वीर कहिंदे आ ना जिहड़े रुखे पैर वे उन्हां दे हो जांदे आ जी जिहड़े अडार वध दिंदे ने जी। ये कुछ पुराने उड़ाए हुए वीर दे कबूतर ने वड्डे कबूतरियां। ये देखो ये भी जी लाल सरा चीना लाल चीना आ डके इस दे भी पैर ते ने जी। ये देखो जी एक ये लाल छाती कीती हुई है इहदी पोटा लाल है। कालियां अखां ने जी इहदियां भी। बाई उहनां दे कबूतर बहुत बहुत चंगे ने जी। इस एरिए दे कबूतर जिहड़े हैगे आ अदर एरिए च जाके वैसे भी उडार वधा जांदे आ जी। कुछ दे मोढे काले रंगे हुए ने। ये वड्डियां कबूतरियां ने बाई दियां। इस टाइम जोड़े जिहड़े तोड़े हुए ने इस करके इन्हां नूं उपर रख्या होया जी। ते कुछ नाल उड्डण वाले पंछी भी ने जो इस वार बाजियां दे विच उड्डणगे जी। ये देखो जी एक खटियां अखां दी कबूतरी आ पट्ठी आ। पैर दे पैर दे विच ठल्लां पईआं होईआं जी। शाह अखे जिहड़े हैगे बाई हुणां दे कोल ज्यादे ने जी। ते शाह अखियां दा बाई हुणां दिआं दा रिजल्ट भी बहुत वधिया जी। एक कबूतरी आपां नूं बहुत सोहणी लगी है जी।
ਨੇੜੇ ਤੋਂ ਸ਼ੌਂਕ ਕਰਵਾਉਂਦੇ ਹਾਂ ਤੁਹਾਨੂੰ ਜੀ। ਅੱਖ ਦੇਖੋ ਕਬੂਤਰੀ ਦੀ ਕਿੰਨੀ ਸਾਫ਼ ਆ ਤੇ ਰੁੱਖੇ ਪੰਜੇ ਜੀ, ਦਾਗ ਨੇ ਸਰੀਰ ਦੇ ਉੱਤੇ ਥੋੜ੍ਹੇ ਜਿਹੇ। ਇਹ ਦੇਖੋ ਜੀ ਨੀਚੇ ਵਾਲਿਆਂ ਨੂੰ ਵੀ ਨੇੜੇ ਤੋਂ ਤੁਹਾਨੂੰ ਸ਼ੌਂਕ ਕਰਵਾ ਦਈਏ। ਬਹੁਤ ਅੱਛੇ ਅੱਛੇ ਕਬੂਤਰ ਨੇ ਵੀਰ ਦੇ ਕੋਲ। ਵੀਰ ਜੀ ਪੰਜਾਬ ਦੇ ਹਰ ਕੋਨੇ ਦਾ ਸ਼ੌਂਕ ਦੇਖਣ ਲਈ ਤੇ ਕਬੂਤਰ ਖਰੀਦਣ ਤੇ ਵੇਚਣ ਦੇ ਲਈ ਆਪਣੇ ਚੈਨਲ ਵਿਰਾਟ ਪੀਜਨ ਕਲੱਬ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਆਪਾਂ ਯਾਰਾਂ ਦੋਸਤਾਂ ਦੀ ਮਦਦ ਕਰਦੇ ਰਹਾਂਗੇ ਜਿਸ ਤਰ੍ਹਾਂ ਵੀ ਹੋ ਸਕੇਗੀ। ਜਿਹੜੇ ਵੀ ਸੱਜਣ ਵੇਚਦੇ ਨੇ ਉਹਨਾਂ ਦਾ ਵੀ ਤੁਹਾਨੂੰ ਨੰਬਰ ਦੇ ਦੇਈਦਾ ਤੇ ਜਿਹੜੇ ਵੀਰ ਖਰੀਦਦੇ ਨੇ ਉਹਨਾਂ ਦਾ ਵੀ ਤੁਹਾਨੂੰ ਨੰਬਰ ਦੇ ਦੇਈਦਾ ਜੀ। ਇਹ ਕਬੂਤਰ ਸੇਲ ਨਹੀਂ ਹੈਗੇ ਜੀ, ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ, ਤੁਹਾਡੇ ਸ਼ੌਂਕ ਦੇ ਲਈ ਆ ਜੀ। ਇਹ ਜੀ ਤੁਸੀਂ ਇੱਕ ਖੁੱਡੇ ਦਾ ਸ਼ੌਂਕ ਕੀਤਾ ਤੇ ਇਹ ਹੈ ਜੀ ਦੂਸਰਾ ਖੁੱਡਾ, ਇਹਦੇ ਵਿੱਚ ਸਾਰੇ ਨਰ ਨੇ ਜੀ। ਇਹ ਕਰੋ ਮੇਰੇ ਵੀਰ ਸ਼ੌਂਕ ਇਹਨਾਂ ਕਬੂਤਰਾਂ ਦਾ ਵੀ ਜੀ। ਇਹ ਵੀ ਤੁਹਾਨੂੰ ਆਪਾਂ ਇਕੱਲਾ ਇਕੱਲਾ ਕਬੂਤਰ ਨੇੜੇ ਤੋਂ ਦਿਖਾਵਾਂਗੇ, ਖਾਸ ਕਰ ਕਬੂਤਰ ਦੀ ਬਣਤਰ ਕੱਦ ਕਾਠ ਦੇਖੋ ਮੇਰੇ ਵੀਰ, ਕਿਉਂਕਿ ਇਹ ਸ਼ੌਂਕ ਕਰਾਉਣ ਦਾ ਮੌਕਾ ਜਿਹੜਾ ਹੈਗਾ ਵਾਰ ਵਾਰ ਨਹੀਂ ਸਾਨੂੰ ਵੀ ਮਿਲਦਾ ਤੇ ਬਹੁਤ ਸਾਰੇ ਵੀਰ ਸ਼ੌਂਕ ਕਰਾਉਣ ਤੋਂ ਮਨ੍ਹਾ ਕਰ ਦਿੰਦੇ ਨੇ ਤੇ ਬਾਈ ਹੁਣਾਂ ਨੇ ਵੀ ਮਨ੍ਹਾ ਕੀਤਾ ਸੀ। ਮੈਂ ਕਿਹਾ ਵੀਰੇ ਆਪਾਂ ਤੁਹਾਡਾ ਜ਼ਿਕਰ ਨਹੀਂ ਕਰਦੇ ਪਰ ਸਾਨੂੰ ਕਬੂਤਰ ਵਧੀਆ ਲੱਗਿਆ ਆਪਾਂ ਸ਼ੌਂਕ ਕਰਾਉਣਾ ਜੀ, ਤੇ ਬਾਈ ਹੁਣਾਂ ਨੇ ਦੇ ਦਿੱਤੀ ਪਰਮਿਸ਼ਨ। ਗੋਪੀ ਵੀਰ ਖਵਾਜਾ ਖੜਕ ਵੀਰ ਦੇ ਕਬੂਤਰ ਨੇ। ਦੇਖੋ ਵੀਰੇ ਜ਼ਿਆਦਾ ਕਾਲੀਆਂ ਅੱਖਾਂ ਦੇ ਨਹੀਂ ਜੀ, ਜਿਵੇਂ ਤੁਸੀਂ ਦੇਖ ਰਹੇ ਹੋ ਸ਼ਾਹ ਆਖੇ ਕਬੂਤਰ ਵੀਰ ਹੁਣਾਂ ਦੇ ਕੋਲ। ਵੀਰ ਜੀ ਇੱਕ ਗੱਲ ਹੋਰ ਕਹਿਣੀ ਸੀ ਆਪਾਂ ਸਾਰੇ ਆਪਣੇ ਜਿਹੜੇ ਸਬਸਕ੍ਰਾਈਬਰ ਨੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੋ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਦੇ ਨੇ, ਤੇ ਬਹੁਤ ਸਾਰੇ ਵੀਰ ਨਾ ਵਿੱਚ ਕਮੈਂਟ ਕਰਕੇ ਜੀ ਨੰਬਰ ਦੇ ਦਿਓ, ਇਨਕਾ ਨੰਬਰ ਦੇ ਦਿਓ, ਇਨਕਾ ਨੰਬਰ ਦਿਆ ਕਰੋ। ਤੇ ਵੀਰੇ ਆਪਾਂ ਤੁਹਾਨੂੰ ਦੱਸ ਦਈਏ ਅਸੀਂ ਕਿਸੇ ਦਾ ਵੀ ਨੰਬਰ ਨਹੀਂ ਦੇ ਸਕਦੇ, ਨੰਬਰ ਦੇਣਾ ਅਲਾਊਡ ਨਹੀਂ ਹੁੰਦਾ। ਜਿਹੜੇ ਸੱਜਣ ਨੇ ਵੇਚਣੇ ਹੋਣ ਉਹਨਾਂ ਦਾ ਤਾਂ ਆਪਾਂ ਨੰਬਰ ਦੇ ਸਕਦੇ ਹਾਂ, ਜਿਹਨਾਂ ਨੇ ਨਹੀਂ ਵੇਚਣੇ ਵੀਰੇ ਉਹਨਾਂ ਦਾ ਨੰਬਰ ਦੇਣਾ ਅਲਾਊਡ ਨਹੀਂ ਆ। ਇਹ ਸਾਡੀ ਮਜਬੂਰੀ ਹੁੰਦੀ ਆ ਕਿਉਂਕਿ ਵੀਰ ਨੇ ਸ਼ੌਂਕ ਕਰਾਉਣ ਦਿੱਤਾ, ਇਹੀ ਬਹੁਤ ਵੱਡੀ ਗੱਲ ਹੁੰਦੀ ਆ ਜੀ। ਠੀਕ ਆ ਜੀ, ਜਦੋਂ ਕੋਈ ਨੰਬਰ ਆਪ ਦੇਣਾ ਚਾਹੂਗਾ ਆਪਾਂ ਉਹਦਾ ਨੰਬਰ ਜ਼ਰੂਰ ਦੇਵਾਂਗੇ। ਅਤੇ ਫੋਨ ਕਰਕੇ ਮੇਰੇ ਵੀਰ ਕਈ ਵਾਰ ਆਪਣੇ ਨਾਲ ਗੱਲਬਾਤ ਕਰਦੇ ਨੇ, ਬਾਈ ਤੁਸੀਂ ਨੰਬਰ ਨਹੀਂ ਦਿੰਦੇ ਆਪਾਂ, ਮਤਲਬ ਥੋੜ੍ਹਾ ਜਿਹਾ ਹਰਾਸ਼ਮੈਂਟ ਹੀ ਹੁੰਦੀ ਆ ਇਸ ਚੀਜ਼ ਦੇ ਨਾਲ, ਅਤੇ ਵੀਰੇ ਨੰਬਰ ਦੇਣਾ ਅਲਾਊਡ ਨਹੀਂ ਹੈਗਾ, ਇਸ ਕਰਕੇ ਨੰਬਰ ਆਪਾਂ ਨਹੀਂ ਦੇ ਸਕਦੇ ਜੀ। ਇਹ ਤੁਸੀਂ ਕਬੂਤਰ ਨਰਾਂ ਦਾ ਸ਼ੌਂਕ ਕੀਤਾ ਜੀ, ਬਹੁਤ ਬਹੁਤ ਸੋਹਣੇ ਪੰਛੀ ਨੇ, ਕੁਝ ਜਿੱਤੇ ਹੋਏ ਪੰਛੀ ਆ ਬਾਈ ਦੇ, ਉਹਨਾਂ ਦਾ ਤੁਹਾਨੂੰ ਮੈਂ ਸ਼ੌਂਕ ਕਰਵਾਉਂਦਾ ਜੀ। ਅਤੇ ਬਾਹਰ ਵੀ ਤੁਹਾਨੂੰ ਦਿਖਾ ਦਈਏ, ਛਤਰੀਆਂ ਪਿੰਜਰੇ ਲੱਗੇ ਹੋਏ ਨੇ ਜੀ। ਇਹ ਦੇਖੋ ਜੀ ਬਾਈ ਦੀ ਉੱਪਰ ਛਤਰੀ ਇੱਕ ਇਹ ਲੱਗੀ ਆ, ਇਹ ਪਿੰਜਰੇ ਦੇ ਵਿੱਚ ਕੁਝ ਕਬੂਤਰ ਪਾਏ ਹੋਏ ਨੇ ਜੀ, ਇਹ ਅੱਜ ਉੱਡ ਕੇ ਆਏ ਨੇ ਜਿਹੜੇ ਇਹ ਪਿੰਜਰੇ ਦੇ ਵਿੱਚ ਪਾਏ ਨੇ ਜੀ। ਬਹੁਤ ਸੋਹਣੇ ਸੋਹਣੇ ਪੰਛੀ ਨੇ ਬਾਈ ਹੁਣਾਂ ਦੇ ਕੋਲ, ਕੋਸ਼ਿਸ਼ ਰਹਿੰਦੀ ਆ ਕਿ ਵੀਰਾਂ ਨੂੰ ਮੈਂ ਕਿਹਾ ਸ਼ੌਂਕ ਕਰਵਾਈ ਜਾਈਏ ਜੀ। ਇਹ ਜੀ ਬਾਈ ਨੇ ਇੱਕ ਕਬੂਤਰੀ ਫੜੀ ਆ ਜੀ, ਵੀਰੇ ਇੱਧਰ ਨੂੰ ਆ ਜਾਓ ਥੋੜ੍ਹਾ ਜਿਹਾ, ਇੱਧਰ ਲਾਈਟ ਪੈਂਦੀ ਆ। ਇਹ ਦੇਖੋ ਜੀ ਚਿੱਟੀਆਂ ਅੱਖਾਂ ਦੀ ਕਬੂਤਰੀ ਆ ਜੀ, ਕਿਹੜੀ ਜਗ੍ਹਾ ਉੱਡੀ ਸੀ ਵੀਰੇ? ਮਾਛੀਪੁਰੇ ਉੱਡੀ ਹੋਈ ਆ ਜੀ ਕਬੂਤਰੀ, ਬਾਜੀ ਖਤਮ ਹੋ ਗਈ ਸੀ ਅਤੇ ਕਬੂਤਰੀ ਉੱਡਦੀ ਰਹੀ ਸੀ ਪਰ ਟਾਈਮ ਦੇ ਵਿੱਚ ਜਿਹੜੀ ਕੱਟੀ ਗਈ ਜੀ, ਬਾਜੀ ਜਿਹੜੀ 4 ਵਜੇ ਨਿਬੜ ਗਈ ਸੀ ਅਤੇ ਕਬੂਤਰੀ ਜਿਹੜੀ ਹੈਗੀ ਆ 7 ਵਜੇ ਤੱਕ ਉੱਡਦੀ ਰਹੀ, ਫਿਰ ਉੱਥੋਂ ਉਤਾਰ ਕੇ ਲਿਆਉਂਦੀ ਸੀ ਜੀ। ਲਾਸਟ ਟਾਈਮਾਂ 'ਚ ਕੱਟੀ ਗਈ ਸੀ ਜੀ, 3 ਉੱਡਦੇ ਸੀ ਉਦੋਂ ਜਦੋਂ ਇਹ ਕੱਟੀ ਗਈ ਸੀ ਜੀ, 3 ਹੀ ਕਬੂਤਰ ਰਹਿੰਦੇ ਸੀ। ਇਹਦਾ ਪੱਲਾ ਖੋਲ੍ਹ ਕੇ ਦਿਖਾਉਣਾ ਜੀ ਕਬੂਤਰੀ ਦਾ। ਇਹ ਦੇਖੋ ਜੀ ਇਸ ਟਾਈਮ ਕਲੀਆਂ ਝਾੜੀਆਂ ਹੋਈਆਂ ਨੇ, 8ਵੀਂ ਕਲੀ ਦੇ ਵਿੱਚ ਹੈ ਜੀ, ਬਹੁਤ ਵਧੀਆ। ਅਤੇ ਪੰਜੇ ਦੇਖੋ ਜੀ ਇਸ ਕਬੂਤਰੀ ਦੇ, ਰੁੱਖੇ ਪੰਜਿਆਂ ਦੀ ਕਬੂਤਰੀ ਆ ਜੀ, ਬਹੁਤ ਵਧੀਆ ਜੀ। ਇਹ ਬਾਈ ਹੁਣਾਂ ਨੇ ਜੀ ਇੱਕ ਖੱਟੀਆਂ ਅੱਖਾਂ ਦੀ ਕਬੂਤਰੀ ਵੀ ਫੜੀ ਆ ਜੀ, ਅੱਖ ਦਿਖਾਇਓ ਜੀ ਵੀਰੇ ਇਹਦੀ ਪਹਿਲਾਂ। ਇਹ ਕਬੂਤਰੀ ਜੀ ਕੱਲੀ ਰਹੀ ਆ ਅਤੇ ਇਹਨੇ ਫਰਿੱਜ ਜਿੱਤੀ ਆ ਜੀ, ਉੱਗੋ ਕੇ ਪਿੰਡ। ਇਹ ਜਿਹੜਾ ਬਰਨਾਲੇ ਦੇ ਕੋਲ ਉੱਗੋ ਕੇ ਹੈ ਜੀ,
ਇੱਧਰ ਹੈ ਫਿਰੋਜ਼ਪੁਰ ਦੇ ਕੋਲ ਜੀ ਉੱਗੋ ਕੇ ਪਿੰਡ ਆ ਉਸ ਥਾਂ ਤੋਂ ਫਰਿੱਜ ਜੇਤੂ ਕਬੂਤਰੀ ਆ ਜੀ ਪਰ ਦਿਖਾਉਣਾ ਜੀ ਇਹਦੇ ਇਹ ਦੇਖੋ ਜੀ ਕਬੂਤਰੀ ਦੇ ਪਰ ਬਹੁਤ ਵਧੀਆ ਜੀ ਇਸ ਟਾਈਮ ਜੀ ਪਰ ਜਿਹੜੇ ਹੈਗੇ ਪੁਰਾਣੇ ਨਹੀਂ ਹਾਲੇ ਤੱਕ ਕਬੂਤਰੀ ਦੇ ਥੋੜ੍ਹੇ ਅਤੇ ਇਹ ਪੰਜੇ ਦੇਖੋ ਜੀ ਕਬੂਤਰੀ ਦੇ ਇੱਕਦਮ ਨੀਲੇ ਪੰਜਿਆਂ ਦੀ ਕਬੂਤਰੀ ਆ ਜੀ ਬਹੁਤ ਵਧੀਆ ਵੀਰ ਜੀ ਇਹ ਨੇ ਆਪਣੇ ਗੋਪੀ ਵੀਰ ਦੇ ਕਬੂਤਰ ਜਿਹਨਾਂ ਦਾ ਤੁਸੀਂ ਸ਼ੌਂਕ ਕੀਤਾ ਕਬੂਤਰ ਕਿੱਦਾਂ ਦੇ ਲੱਗੇ ਦੱਸਣਾ ਜ਼ਰੂਰ ਜੀ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਨਾ ਤੁਹਾਡੇ ਵਾਸਤੇ ਨਵੀਂ ਤੋਂ ਨਵੀਂ ਵੀਡੀਓ ਜਿਹੜੀ ਲੈ ਕੇ ਆਉਂਦੇ ਰਹਾਂਗੇ ਜੀ ਅਤੇ ਆਪਣਾ ਚੈਨਲ ਵਿਰਾਟ ਪੀਜਨ ਕਲੱਬ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ ਵੀਡੀਓ ਕਿੱਦਾਂ ਦੀ ਲੱਗੀ ਦੱਸਣਾ ਜ਼ਰੂਰ ਜੀ ਨਵੀਂ ਵੀਡੀਓ ਆਉਣ ਤੱਕ ਇੰਤਜ਼ਾਰ ਕਰੋ ਤਦ ਤੱਕ ਲਈ ਧੰਨਵਾਦ ਸ਼ੁਕਰੀਆ ਮਿਹਰਬਾਨੀ ਜੀ।